kindly subscribe our channel by clicking the red button. A'udhu billahi minash shaitanir rajim. Bismillahir rahmanir rahim. Allahumma salli ala Muhammadin wa ala ali Muhammadin kama sallaita ala Ibrahim wa ala ali Ibrahim innaka Hamidum Majid. Allahumma barik ala Muhammadin wa ala ali Muhammadin kama barakta ala Ibrahim wa ala ali Ibrahim innaka Hamidum Majid. अस्सलाम वालेकुम नाज़रीन। नाज़रीन आप देख रहे हैं पाकिस्तान का सबसे ज़्यादा देखा जाने वाला कबूतरबाजी का सबसे पहला हाई डेफिनेशन चैनल, और मैं हूँ आपका होस्ट, आपका दोस्त फैसल मीर। आज हम एक बार दोबारा से हाजिर हुए हैं जनाब उस्ताद मियां माजिद साहब के घर पे कसूर। और मैंने लास्ट टाइम जब इनकी मूवी अपलोड की तो काफ़ी ज़्यादा अप्रिशिएट किया गया, बहुत ज़्यादा पसंद की गई, बहुत ज़्यादा व्यूवरशिप आई उसकी, और डिमांड की गई कि मज़ीद दिखाया जाए उनकी वीडियो बनाई जाए इनकी प्रोग्राम की दोबारा से और इन्हें दिखाई जाए। तो नाज़रीन इसी सिलसिले में आज हम मियां साहब से हमने बात की थी, मियां माजिद साहब ने आज हमें उस्ताद जी ने इजाज़त दी कि आ जाएँ जी आप, तो हम हाज़िर हुए यहाँ पे। तो आज इनकी वीडियो कबूतरों की बनाएंगे, आपको भी दिखाएंगे, इनकी गपशप भी सुनाएंगे। अस्सलाम वालेकुम सर। वालेकुम सलाम सर, कैसी तबीयत है आपकी? जी माशाल्लाह खैर, ठीक ठाक। रोज़े कैसे चल रहे हैं सर? जी माशाल्लाह ठीक ठाक, ये बहुत अच्छे। माशाल्लाह माशाल्लाह। अच्छा उस्ताद जी, आज मैं चाह रहा था कि आप हमारे व्यूअर्स को अपने ख़ानदान की कबूतरबाजी की हिस्ट्री जो है वो गोश गुजार करें हमारे व्यूअर्स के। जी जी बिल्कुल जी, माशाल्लाह शुरू तो चाचा जी बड़ा शौक सी, मियां जी साहब ने वाल साहब तो छोटे सन जिन्ना भी कबूतरबाजी के ना कमाया माशाल्लाह उन्होंने कमाया जी। ये तो उन्होंने कबूतर ने जोड़े अज अपने को जोड़े आ रहे हैं, शुरू तो काफ़ी देर तो आ रहे हैं, पुरानी जी टैडी गोल्डन डब वाले। सही, पूरे पाकिस्तान के मियां साहब ने कबूतर की मेनटेन की, अज उन्होंने कबूतर जोड़े ने अज इंशाला सारे पाकिस्तान के घूम रहे हैं। ऐसे मियाँ साहब तो बाद जोड़ा वाल साहब ने भी शौक से, उस तो बाद जोड़ा अपना मैं शौक होया 17 साल हो गए ने मैं यह शौक कर दिया। तो माशाला 17 साल 2005 तो 10 तिकर उड़ाए कबूतर, अल्लाह पाक ने इज्जत दिती। फिर उस तो बाद 2014 च बच्चों की बाजी लगी, माशाला उदों भी अल्लाह पाक ने इज्जत दिती। उदों जेड़ दे विच बाजी बच्चों की उठी सी, तो अपना 46 टेम्परेचर के बच्चे बैठे सन, 2.5 तो ला के 8-9 तक आखिरी बाजी बैठे सन। माशाल्लाह हर बाजी माशाल्लाह बच्चे 4-5-6 बजे तक बैठते रहन, तो अल्लाह पाक ने इज्जत दिती। फिर उस तो बाद 2005 तो 10 तिकर शौक किया, इन्हां च 2008 दे विच 3 दिन की एवरेज 7 कबूतर की 219 घंटे बने सी। माशाल्लाह वो माशाल्लाह कसूर दे विच 219 घंटे 3 दिनों दे विच, जदों दा मैं देखना पिया कबूतरबाजी च किसी दे नहीं बने। उन च कबूतर माशाल्लाह अच्छे उड़ते पैने कसूर दे विच। बाकी अल्लाह पाक का शुक्र है कि 5 साल उड़ाए, अल्लाह पाक ने 5 साल इसे दिती, टोटली जिन्या रिफाना बाजी लगती थी वो अल्लाह की मेहरबानी ने सारे रिफा तो बाजी दिती। एक सीजन भी एक समा भी हो जाता है कि बंदे की 7-8 घर बाजी लगी है, एक रीफ तो बंदा हट जाता है, पर नहीं अल्लाह की मेहरबानी ना 10 ना लगी है 10 नू विन किया, 8 ना लगी 8 नू विन किया, ये 5 साल तो सिलसिला जरा ना है ही रहा। बाकी है माशाल्लाह। नाज़रीन आपको बताते चलें कि उस्ताद मियां माजिद साहब को रुस्तमे कसूर कहा जाता है, और रुस्तमे कसूर क्यों कहा जाता है उसकी तफसील तो आपने सुनी ली है। अच्छा उस्ताद जी ये बताइए कि आपके जो कबूतर आप उड़ाते रहे हैं बाजियों में जी, जी वो आप क्रॉस में ज़्यादा उड़ाए हैं आपने या आपने प्योर ज़्यादा उड़ाए हैं? जी क्रॉस के बच्चे भी उड़ाते रहे हैं, प्योर जी के बच्चे भी उड़ाते रहे हैं, ज़्यादा जेड़ा है ना क्रॉस के बच्चे कबूतर उड़ाए ने। क्रॉस के बच्चे कबूतर ज़ाया तो होंगे ने, पर जेड़े कबूतर खलो जाते ने वो कबूतर का जोर कोई नहीं, उन्हों का जोड़ा ना माशाल्लाह बहुत अच्छा रिजल्ट आता। अगर 4 भैन भरा छे ने
ਉਹਨਾਂ ਦੇ ਵਿੱਚੋਂ ਦੋ ਬੱਚੇ ਨੇ ਉਹਨਾਂ ਨੇ ਪੰਜ ਤੋਂ ਪਾਰ ਹੀ ਪੈਣਾ ਗਰਮੀ ਦੇ ਵਿੱਚ। ਖਾਸ ਕਰਕੇ ਮੈਂ ਉਡਾਏ ਗਰਮੀ ਦੇ ਵਿੱਚ ਅੱਸੂ ਦੇ ਵਿੱਚ ਜਿਹੜਾ ਨਾ ਉਹ ਕਬੂਤਰ ਨਹੀਂ ਉਡਾਏ, ਅੱਸੂ ਖੇਡੇ ਹੀ ਨਹੀਂ, ਕਿਉਂਕਿ ਅੱਸੂ ਦੇ ਵਿੱਚ ਜਿਹੜਾ ਨਾ ਉਹ ਕਬੂਤਰਾਂ ਦੀ ਜਿਹੜੀ ਹੈ ਨਾ ਬਰਬਾਦ ਪੂਰੀ ਨਹੀਂ ਹੁੰਦੀ। ਮਜ਼ਾ ਹੀ ਗਰਮੀ ਦੇ ਵਿੱਚ ਆਉਂਦਾ, ਪਤਾ ਲੱਗਦਾ ਗਰਮੀ 'ਚ ਕਿਹੜੇ ਕਬੂਤਰ ਨੇ, ਕਿਹਦੇ ਅੱਛੇ ਨੇ, ਕਿਹੜੇ ਮਾੜੇ ਨੇ। ਵੇਖੋ ਨਾ, ਹਰੀਫ ਨੇ ਆਪਦੀ ਆਪਦੀ ਥਾਂ 'ਤੇ, ਬਾਕੀ ਦਿਖਾਣੇ ਕਬੂਤਰ ਨੇ, ਅੱਛੇ ਕਬੂਤਰ ਜਿਹੜੇ ਹੋਣ ਉਹ ਸਾਹਮਣੇ ਆ ਜਾਂਦੇ ਨੇ ਗਰਮੀ ਦੇ ਵਿੱਚ। ਬਿਲਕੁਲ ਕੋਈ ਸ਼ੱਕ ਨਹੀਂ। ਦੋਸਤਾਂ ਜੀ, ਇਹ ਬਤਾਈਏ ਕਿ ਆਪਨੇ ਕਬੂਤਰਬਾਜ਼ੀ ਕਾ ਔਰ ਕਬੂਤਰ ਸਾਜ਼ੀ ਕਾ, ਜੋੜੇ ਬਣਾਉਣੇ ਕਾ ਔਰ ਉਡਾਣੇ ਕਾ ਫਨ ਕਿਨ ਸੇ ਸੀ? ਜੋੜੇ ਇਹ ਦੇਖੋ ਨਾ, ਇਹ ਆਪਣਾ ਜੋੜੇ ਬਣਾਉਣੇ ਅਗਰ ਅੱਛੇ ਕੋਲ ਕਬੂਤਰ ਹੋਣ, ਬੰਦੇ ਨੂੰ ਆਪ ਹੀ ਵਾਲਾ ਆ ਜਾਂਦਾ। ਬਾਕੀ ਉਸਤਾਦ ਜਿਹੜਾ ਹੈ ਉਹ ਜ਼ਰੂਰੀ ਹੈ। ਬਾਕੀ ਮੇਰਾ ਉਸਤਾਦ ਮੀਆਂ ਰਊਫ, ਅੱਲਾ ਪਾਕ ਉਹਨਾਂ ਨੂੰ ਜਿੰਦਾ ਹੀ ਘਰ ਦੇ ਵਾਲਦ ਸਾਹਿਬ ਤੋਂ ਛੋਟੇ, ਉਹ ਸਨ ਮੇਰਾ ਉਸਤਾਦ ਮੀਆਂ ਰਊਫ ਸਾਹਿਬ, ਯਾਨੀ ਕਿ ਚਾਚਾ ਨਜ਼ੀਰ, ਮੀਆਂ ਰਊਫ, ਮੀਆਂ ਇਫਤਿਹਾਰ। ਇਹ ਸਾਡੀ ਫੈਮਿਲੀ ਦੇ ਵਿੱਚ ਸ਼ੌਂਕ ਆ ਰਿਹਾ, ਇੱਕ ਦੂਸਰੇ ਦੇ ਵਿੱਚ ਘਰਾਣੇ ਦੇ ਵਿੱਚ ਉਸਤਾਦੀ ਸ਼ਹੀਦੀ ਹੋ ਰਹੀ ਹੈ, ਬਾਹਰ ਦੀ ਜਿਹੜੀ ਹੈ ਨਾ ਉਹ ਜੀ। ਉਹ ਤਾਂ ਫਿਰ ਐਸੀ ਹੈ, ਮਤਲਬ ਅਗਰ ਘਰ ਮੇ ਉਸਤਾਦ ਮੌਜੂਦ ਹੈ ਤਾਂ ਲੋਕ ਮੁਸਤਫੀਦ ਹੋ ਰਹੇ ਹੈ, ਤਾਂ ਖੁਦ ਬੰਦਾ ਕਿਉਂ ਨਾ ਹੋ ਜੀ ਜੀ। ਮਾਸ਼ਾਅੱਲਾ ਕਬੂਤਰ ਵੀ ਆਪ ਕੇ ਦੇਖੇ ਮੈਨੇ, ਕਿਆ ਬਾਤ ਹੈ। ਛੱਤ ਵੀ ਜੀ, ਇਹ ਉੱਪਰ ਚਬਾਰਾ ਬਣਾਇਆ ਵਾ ਜੀ ਇਲਾਦਾ ਉਡਾਣੇ ਕੇ ਲੀਏ, ਇੱਕ ਲੈਫਟ ਸਾਈਡ ਪੇ, ਇੱਕ ਹਮਾਰੇ ਰਾਈਟ ਸਾਈਡ ਪੇ, ਤੋ ਬਹੁਤ ਅੱਛਾ ਮਤਲਬ ਸੈਟਅਪ ਹੈ ਇਨਕਾ, ਬਹੁਤ ਜ਼ਿਆਦਾ ਮਤਲਬ ਕਹਿੰਦੇ ਨਾ ਉਹ ਰਸ਼ ਨਹੀਂ ਡਾਲਾ ਹੋਇਆ ਇਹਨਾਂ ਨੇ, ਲੇਕਿਨ ਅੱਛੇ ਜਾਨਵਰ ਰੱਖੇ ਨੇ ਮਾਸ਼ਾਅੱਲਾ, ਬਹੁਤ ਆਊਟ ਕਲਾਸ। ਪਿਓਰ ਆਪਕੋ ਹਾਲਤ ਮੇਂ ਨਜ਼ਰ ਆਏ, ਜਬ ਪਿਓਰ ਹਾਲਤ ਮੇਂ ਕੋਈ ਚੀਜ਼ ਨਜ਼ਰ ਆਤੀ ਫਿਰ ਆਪਕੋ ਮਜ਼ਾ ਆਤਾ ਹੈ। ਕ੍ਰੋਸ ਬ੍ਰੀਡ ਤੋਂ ਸਭ ਕੇ ਪਾਸ ਹੀ ਬੜੀ। ਉਸਤਾਦ ਜੀ, ਇਹ ਬਤਾਏ ਕਿ ਆਪਕੋ ਉਸਤਾਦੀ ਪੱਗ ਕਿਸ ਸਨ ਮੇਂ ਮਿਲੀ? ਇਹ ਉਸਤਾਦੀ ਪੱਗ 2004 ਚ ਮਿਲੀ। 2004 ਜੀ, 2004। ਤੋ ਇਸ ਵਕਤ ਸ਼ਾਗਿਰਦ ਆਪਕੇ ਅੰਦਾਜ਼ਨ ਕਿਤਨੇ ਹੋਗੇ? ਮਤਲਬ ਇਹ ਕੋਈ ਵੀ ਉਸਤਾਦ, ਮਸ਼ਹੂਰ ਉਸਤਾਦ ਸ਼ਾਗਿਰਦੋਂ ਕੀ ਤਾਦਾਦ ਐਗਜ਼ੈਕਟ ਨਹੀਂ ਬਤਾ ਸਕਤਾ, ਅੰਦਾਜ਼ੇ ਸੇ ਬਤਾ ਦੇਂਗੇ ਕਿਤਨੇ ਹੋਗੇ? ਮੇਰੇ ਸ਼ਾਗਿਰਦ ਕੋਈ ਇੰਨੇ ਜ਼ਿਆਦਾ ਨਹੀਂ ਹੈਗੇ, ਭਾਈ ਫੈਸਲ ਸ਼ਾਗਿਰਦ ਹੈ ਨੇ ਕੋਈ 45-50 ਦੇ ਕਰੀਬ ਹੈ। ਅੱਛਾ, ਆਪਣੇ ਜ਼ਿਆਦਾ ਸ਼ਾਗਿਰਦ ਕੀ ਨਹੀਂ ਹੋਏ? ਹਾਂ, 45-50। ਤੋ ਕਿਸ ਕਿਸ ਸ਼ਹਿਰ ਮੇਂ ਆਪਕੇ ਸ਼ਾਗਿਰਦ ਹੈ ਜ਼ਿਆਦਾ ਤਾਦਾਦ ਮੇਂ? ਮਾਸ਼ਾਅੱਲਾ, ਮੇਰੇ ਸ਼ਾਗਿਰਦ ਲਾਲੇ ਭੂਸੇ 'ਚ ਨੇ, ਅੱਛੇ ਕਬੂਤਰ ਵੀ ਉੱਡੇ ਨੇ ਇਸ ਦਫ਼ਾ, ਫਿਰ ਉਸ ਤੋਂ ਬਾਅਦ ਸਰਕੋਟੇ, ਫਿਰ ਉਸ ਤੋਂ ਬਾਅਦ ਆਪਣਾ ਲਾਹੌਰ ਵੀ ਹੈ ਨੇ, ਫਿਰ ਗੁਜਰਾਤ, ਗੁਜਰਾਲੇ ਇੱਕ ਸ਼ਾਗਿਰਦ, ਬਾਕੀ ਜੋੜੇ ਜਿਹੜੇ ਨੇ ਨਾ ਬਲੀਟਿੰਗ ਕਰਦਾ ਪਿਆ, ਬਾਕੀ ਉਡਾਣ ਹੀ ਪਿਆ, ਫਿਰ ਉਸ ਤੋਂ ਬਾਅਦ ਆਪਣਾ ਕਾਫੀ ਮਾਸ਼ਾਅੱਲਾ ਇਲਾਕਿਆਂ ਦੇ ਵਿੱਚ ਸ਼ਾਗਿਰਦ ਨੇ, ਕਸੂਰ 'ਚ ਵੀ ਨੇ, ਕਸੂਰ 'ਚ ਵੀ ਘੱਟ ਹੀ ਸ਼ਾਗਿਰਦ ਨੇ, ਜ਼ਿਆਦਾ ਨਹੀਂ ਹੈਗੇ। ਸ਼ਾਗਿਰਦ ਦੋ ਭਾਏ ਨੇ ਜਿਨ੍ਹਾਂ ਦੀਆਂ ਛੱਤਾਂ ਨੇ, ਜਿਨ੍ਹਾਂ ਦੀਆਂ ਛੱਤਾਂ ਨਹੀਂ ਉਡਾਉਣ ਵਾਲੀਆਂ, ਮੈਂ ਨਹੀਂ ਸਮਝਦਾ ਕਿ ਉਹ ਸ਼ਾਗਿਰਦੀ ਦੇ ਵਿੱਚ ਜਿਹੜੇ ਨਾ ਉਹ ਆਉਣ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਕਬੂਤਰ ਉਡਾਉਣ ਦਾ, ਪਤਾ ਹੀ ਨਹੀਂ। ਅਸੀਂ ਦੋ ਚੀਜ਼ ਹੋਣੀ ਚਾਹੀਦੀ, ਜਾਂ ਤਾਂ ਕਬੂਤਰ ਸਾਜ਼ੀ ਕਰਦੇ ਹੋ, ਕੋਈ ਪੇਅਰ ਰੱਖੇ ਹੋ, ਚਲੋ ਪਾਰਟੀ ਕੋ ਫਾਇਦਾ ਹੋ ਸਕੇ, ਪਾਰਟੀ ਕੇ ਮੈਂਬਰਸ ਕੋ ਬੱਚੇ ਦੇ ਦੇਈਏ, ਕੋਈ ਦੇਖਾ ਯਾਰ ਵੀ ਜੋੜੇ ਨਹੀਂ ਰੱਖੇ, ਉਡਾਣੇ ਕਾ ਸ਼ੌਕ ਹੈ, ਉਸੇ ਬੱਚੇ ਆਪ ਉਹ ਦੇ ਸਕਦਾ ਹੈ, ਕਿਸੀ ਸੇ ਸਾਥ ਮਿਲ ਕੇ ਸ਼ੌਕ ਕਰ ਸਕਦਾ, ਜਾਂ ਫਿਰ ਆਪਣੀ ਛੱਤ ਤੋਂ, ਅਦਰਵਾਈਜ਼ ਫਾਇਦਾ ਕੁਛ ਨਹੀਂ ਹੈ। ਉਹ ਬਿਲਾ ਵਜ੍ਹਾ ਸ਼ਾਗਿਰਦ ਕਰਨਾ, ਉਸਤਾਦੀ ਬਣਾ ਦੇਈ ਜਾਓ, ਸ਼ਾਗਿਰਦੀ ਕਰੀ ਜਾਓ, ਉਸਕਾ ਫਾਇਦਾ ਵਾਕਈ ਮੈਂ ਕੁਛ ਨਹੀਂ ਹੈ। ਹਾਂਜੀ, ਤੋ ਉਸਤਾਦ ਜੀ, ਪਿੰਡੀ ਮੇਂ ਵੀ ਕੋਈ ਸ਼ਾਗਿਰਦ ਹੈ ਆਪਕਾ? ਹਾਂਜੀ, ਮਾਸ਼ਾਅੱਲਾ ਹੋਣੀ ਕੋਈ 4-5 ਦਿਨ ਹੋ ਗਏ ਨੇ, ਸਾਹਿਲ ਬਾਟ ਨੂੰ ਸ਼ਾਗਿਰਦ ਕੀਤਾ ਪਿੰਡੀ 'ਚ, ਇਨਸ਼ਾਅੱਲਾ ਛੱਤ ਜਿਹੜੀ ਨਾ ਉਧਰੋਂ ਤਿਆਰ ਕਰਾਂਗੇ, ਸ਼ੌਂਕ ਜਿਹੜਾ ਨਾ ਇਨਸ਼ਾਅੱਲਾ ਵੇਖਣ ਨੂੰ ਅੱਛਾ ਮਿਲੇਗਾ। ਇਹ 5-6 ਦਿਨ ਹੋ ਚੱਲੇ ਆ ਸ਼ਾਗਿਰਦ ਕੀਤਾ ਜੀ। ਨਾਜ਼ਰੀਨ ਆਪਕੋ ਬਤਾ ਦੇ, ਸਾਹਿਲ ਬੱਟ ਸਾਹਿਬ ਮਾਸ਼ਾਅੱਲਾ ਬੋਡੀ ਬਿਲਡਰ ਹੈ, ਬਹੁਤ ਅੱਛੇ ਚੈਂਪੀਅਨ ਵੀ ਹੋ ਚੁੱਕੇ ਹੈ, ਔਰ ਅਭੀ ਪਿੱਛੇ ਹੀ ਉਸਤਾਦ ਸਾਹਿਬ ਕੇ ਸ਼ਾਗਿਰਦ ਹੋਏ, ਔਰ ਬਹੁਤ ਅੱਛੇ ਬੰਦੇ ਹੈ, ਔਰ ਉਸਤਾਦ ਸਾਹਿਬ ਕੀ ਕੋਸ਼ਿਸ਼ ਹੈ ਕਿ ਉਹਨੇ ਕਬੂਤਰਬਾਜ਼ੀ ਮੇਂ ਸਪੋਰਟ ਕੀਆ ਜਾਏ, ਵਹਾਂ ਪੇ ਉਨਕੀ ਅੱਛੀ ਛੱਤ, ਅੱਛਾ ਉਨਕਾ ਰਿਜ਼ਲਟ ਆਏ, ਪਰ ਅੱਲਾਹ ਤਾਲਾ ਬਿਹਤਰ ਕਰੇ, ਅੱਲਾਹ ਤਾਲਾ ਉਹਨੇ ਵੀ ਹਿੰਮਤ ਦੇ ਔਰ ਤੋਫੀਕ ਦੇ ਕੇ ਉਹ ਉਸਤਾਦ ਆਪਣੀ ਕੀ ਖਿਦਮਤ ਕਰੇ ਔਰ ਮਿਹਨਤ ਕਰੇ ਕਬੂਤਰੋਂ, ਔਰ ਇਨਸ਼ਾਅੱਲਾ ਤਾਲਾ ਯਕੀਨ ਅੱਛਾ ਰਿਜ਼ਲਟ ਆਏਗਾ, ਕਿਉਂਕਿ ਮੀਆਂ ਸਾਹਿਬਾਨ ਕੇ ਕਬੂਤਰ ਕਹੀਂ ਜਾਏ ਔਰ ਵਹਾਂ ਪੇ ਰਿਜ਼ਲਟ ਆਏ, ਤੋ ਯੇ ਤੋ ਫਿਰ ਜ਼ਰੂਰੀ ਹੈ, ਯੇ ਤੋ ਸਮੇਂ ਲਈ ਫਿਰ ਛੱਤ ਮਾਲਕ ਕੀ ਕੋਤਾਹੀ ਹੈ। ਮੈਂ ਸੋਚਿਆ ਗੁਜਰ ਖਾਨ ਦੇ ਵਿੱਚ ਚੌਧਰੀ ਆ ਰਹੇ,
5 ਸਾਲ ਤੋਂ ਚੈਂਪੀਅਨ ਹੈ, ਸਾਰੀ ਬਲੀਡ ਆਪਣੇ ਘਰ ਦੀ ਉਹਦੇ ਕੋਲ ਉੱਡਦੀ ਉੱਡਦੇ ਪਏ ਨੇ। ਗੁੱਜਰ ਖਾਂ ਦਾ ਚੈਂਪੀਅਨ ਚੌਧਰੀ ਯਾਦ, ਪੰਜਾਬ ਦੇ ਵਿੱਚ ਬਾਲੀਆਂ ਵੀ ਲਾਈਆਂ ਉਹਨੇ ਮਾਸ਼ਾਅੱਲਾ। ਹਾਂਜੀ, ਉਹ ਗੁੱਜਰ ਖਾਂ ਦਾ ਮਾਸ਼ਾਅੱਲਾ ਆਪਣੇ ਪਰਿੰਦਿਆਂ ਦੀ ਬਹੁਤ ਅੱਛੀ ਕਾਰਕਰਦਗੀ ਉੱਥੇ। ਫਿਰ ਲਾਲੇ ਮੂਸੇ ਹੁੰਦੇ ਨੇ, ਇਕਬਾਲ ਇੰਗਲੈਂਡ ਦੇ ਵਿੱਚ ਹੁੰਦਾ ਹੈ, ਉਹਦੇ ਕੋਲ ਸੱਤੇ ਬੱਚੇ ਹੀ ਆਪਣੇ ਘਰ ਦੇ ਬਾਲੀ 'ਚ ਆਏ ਨੇ। ਲਾਲੇ ਮੂਸੇ ਦਾ ਚੈਂਪੀਅਨ ਹੋਇਆ। ਦੂਸਰੇ ਨੰਬਰ 'ਤੇ ਮੇਰੇ ਸ਼ਹੀਦ ਸਨ ਅਫਤਾਬ ਸ਼ਾਹ, ਉਹ ਵੀ ਬਾਹਰ ਇੰਗਲੈਂਡ ਦੇ ਵਿੱਚ ਹੁੰਦੇ ਨੇ, ਉਹਨਾਂ ਦਾ ਦੂਸਰਾ ਨੰਬਰ ਸੀ। ਪਹਿਲੇ ਨੰਬਰ 'ਤੇ ਇਕਬਾਲ ਭਾਈ ਦਾ ਸੀ। ਉੱਧਰ ਬੱਚੇ ਜਿਹੜੇ ਨੇ ਉਹ ਗਏ ਨੇ ਮਾਸ਼ਾਅੱਲਾ, ਬਹੁਤ ਅੱਛੀ ਕਾਰਕਰਦਗੀ ਜਿਹੜੀ ਉੱਥੇ ਬੱਚਿਆਂ ਦੀ। ਮੈਂ ਉਹੀ ਕਹਿ ਰਹਾ ਜੀ ਕਿ ਮੈਨੇ ਅਭੀ ਤੱਕ ਹੋਊਂਗੀ ਐਸੀ ਛੱਤੇ ਜਾਂ ਪੇ ਆਪਕੇ ਘਰ ਕੀ ਬਰੀਡ ਨਾ ਹੋ, ਅੱਛੇ ਰਿਜ਼ਲਟ ਉਣਕੇ ਵੀ ਹੋ, ਲੇਕਿਨ ਅਭੀ ਤੱਕ ਮੈਨੇ ਜੋ ਰਿਜ਼ਲਟ ਜੋਸ਼ ਮਤਲਬ ਕੀ ਹੈ ਉਸਮੇ ਚੰਦ ਛਤੇ ਨਿਕਾਲ ਕੇ ਬਾਕੀ ਤਮਾਮ ਛਤੋਂ ਪੇ ਮੀਆਂ ਬਰਾਦਰਾਨ ਕੀ ਹੀ ਬਰੀਡ ਮਤਲਬ ਵਹਾਂ ਪੇ ਦੇਖੀ ਹੈ ਮੈਨੇ, ਔਰ ਰਿਜ਼ਲਟ ਵੀ ਅੱਛੇ ਮਾਸ਼ਾਅੱਲਾ। ਜਿਸਕੇ ਪਾਸ ਵੀ ਗਏ ਹੈ ਇਹ ਬਰੀਡ ਹਰ ਇਨਸਾਨ ਨੇ ਰੱਖੀ ਹੋਈ ਹੈ, ਯਾਨੀ ਕਿ ਨਾਮੁਕੰਮਲ ਸਮਝਿਆ ਜਾ ਸਕਦਾ ਆਪਣੀ ਕਬੂਤਰਬਾਜ਼ੀ ਕੋ ਇਨ ਬਰੀਡਸ ਕੇ ਬਾਰੇ ਬਿਨਾ। ਹਰ ਕਬੂਤਰਬਾਜ਼ ਆਪਣੀ ਕਬੂਤਰਬਾਜ਼ੀ ਕੋ ਨਾਮੁਕੰਮਲ ਸਮਝਦਾ। ਫੈਸਲਾਬਾਦ ਵੀ ਮਾਸ਼ਾਅੱਲਾ ਗਏ ਨੇ ਬੱਚੇ, ਉਹਨਾਂ ਦੀ ਵੀ ਪੋਸਟ ਲੱਗੀ ਸੀ 7:03 ਦੇ, ਪਿਆਰਾ ਲੱਗਾ ਸੀ ਆਪਣੇ ਘਰ ਦੇ ਬੱਚੇ ਨੇ ਵਿਨ ਕੀਤਾ। ਸਿਆਲਕੋਟ ਆਪਣਾ ਸ਼ਹੀਦ ਅਤੇ ਸਹੀਦ ਸੌਦੀਆ ਚੁੱਲਾ, ਉਹਦੀ ਛੱਤ 'ਤੇ ਵੀ ਆਪਣੇ ਮਾਸ਼ਾਅੱਲਾ ਆਪਣੇ ਘਰ ਦੀ ਮਾਤੀ 3 ਸੁਪਰ ਪਰਿਵਾਰ ਵਧੀ 5 ਪਾਸ ਰਹਿੰਦੀ ਜੀ, ਉਹਦੀ ਪੋਸਟ ਲੱਗੀ। ਮਾਸ਼ਾਅੱਲਾ ਕਾਫੀ ਜਗ੍ਹਾ 'ਤੇ ਜਿਹਨਾਂ ਨਾਲ ਬਹੁਤ ਅੱਛਾ ਰਿਜ਼ਲਟ ਆਇਆ ਜੀ। ਜਿੱਧਰ ਜਿੱਧਰ ਵੀ ਗਏ ਨੇ ਉਹ ਇਨਸ਼ਾਅੱਲਾ ਤਾਲਾ ਨਾ, ਕੋਈ ਕਿਸੇ ਨੇ ਇਹ ਨਹੀਂ ਕਿਹਾ ਕਿ ਮੀਆਂ ਸਾਹਿਬ ਦੇ ਕਬੂਤਰਾਂ ਨੇ ਕੰਮ ਨਹੀਂ ਕੀਤਾ। ਉਹ ਅੱਲਾਹ ਪਾਕ ਨੇ ਜਿਹੜੀ ਇਹਨਾਂ ਬੜੀ ਇੱਜ਼ਤ ਦਿੱਤੀ। ਮਾਸ਼ਾਅੱਲਾ ਮਾਸ਼ਾਅੱਲਾ, ਅੱਲਾਹ ਪਾਕ ਹੋਰ ਇੱਜ਼ਤ ਦੇ ਜੀ, ਸਭ ਕੋ ਇੱਜ਼ਤ ਦੇ ਅੱਲਾਹ ਪਾਕ, ਜੋ ਮਿਹਨਤ ਕਰਦੇ ਉਹਨੇ ਇੱਜ਼ਤ ਅੱਲਾਹ ਕੀ ਜ਼ਾਤ ਪਾਕ ਦੇਤੀ ਹੈ, ਉਸਮੇ ਕੋਈ ਸ਼ੱਕ ਨਹੀਂ ਜੀ। ਨਾਜ਼ਰੀਨ, ਅੱਜ ਆਪਕੋ ਦੁਬਾਰਾ ਸੇ ਉਸਤਾਦ ਮਾਜਿਦ ਸਾਹਿਬ ਜਿਹਨੇ ਰੁਸਤਮ ਕਸੂਰ ਵੀ ਕਿਹਾ ਜਾਤਾ ਹੈ, ਇਨਕੀ ਛੱਤ ਪੇ ਆਪਕੋ ਸ਼ੌਕ ਕਰਵਾਇਆ। ਉਮੀਦ ਆਪਕੋ ਯਕੀਨਨ ਕਬੂਤਰ ਪਸੰਦ ਆਏ ਹੋਣਗੇ, ਇਹ ਹੋ ਨਹੀਂ ਸਕਤਾ ਕਿ ਇਤਨੇ ਅੱਛੇ ਕਬੂਤਰ ਹੋਂ ਔਰ ਪਸੰਦ ਨਾ ਆਏ। ਔਰ ਆਜ ਲਾਸਟ ਟਾਈਮ ਜੋ ਦਿਖਾਏ ਥੇ ਵੋ ਵੀ ਪਿਓਰ ਮੇਂ ਥੇ, ਲੇਕਿਨ ਉਸਮੇ ਇਹ ਥਾ ਕਿ ਹਮਨੇ ਸਾਰੇ ਇਕੱਠੇ ਛੋੜ ਕੇ ਦਿਖਾਏ ਥੇ। ਇਸ ਦਫਾ ਉਸਤਾਦ ਸਾਹਿਬ ਨੇ ਅਲੱਗ ਅਲੱਗ ਬਰੀਡਸ ਕਾ ਸ਼ੌਕ ਕਰਵਾਇਆ, ਉਮੀਦ ਆਪਕੋ ਯਕੀਨਨ ਪਸੰਦ ਆਏਗੇ, ਪਸੰਦ ਆਏ ਹੋਣਗੇ ਔਰ ਮਜ਼ਾ ਆਏਗਾ ਆਪਕੋ ਇਹ ਵੀਡੀਓ ਦੇਖਣੇ ਕਾ। ਤੋ ਲਾਈਕ ਕਰਦੇ ਰਹੇ, ਲਾਈਕ ਕਰੇ, ਹਮਾਰੇ ਚੈਨਲ ਕੋ ਸਬਸਕ੍ਰਾਈਬ ਕੀਆ ਕਰੇ, ਕਮੈਂਟ ਜ਼ਰੂਰ ਕੀਆ ਕਰੇ ਤਾਂ ਕਿ ਹਮੇਂ ਆਪਕੀ ਸੋਚ ਕੇ ਮੁਤਾਬਿਕ ਪਤਾ ਚਲੇ ਕਿ ਆਪ ਕਿਆ ਦੇਖਣਾ ਚਾਹਤੇ ਹੈ। ਔਰ ਸਬਸਕ੍ਰਾਈਬ ਲਾਜ਼ਮੀ ਕੀਆ ਕਰੇ, ਉਸਮੇ ਆਪਕੋ ਕੋਈ ਨੁਕਸਾਨ ਨਹੀਂ ਹੈ, ਹਮੇਂ ਥੋੜ੍ਹਾ ਸਾ ਫਾਇਦਾ ਹੋ ਜਾਏਗਾ, ਲੇਕਿਨ ਆਪਕੋ ਉਸਮੇ ਕੋਈ ਨੁਕਸਾਨ ਨਹੀਂ ਹੈ। ਤੋ ਦੇਖਦੇ ਰਹੀਏ ਪਾਕਿਸਤਾਨ ਕਾ ਸਭ ਜ਼ਿਆਦਾ ਦੇਖਾ ਜਾਣ ਵਾਲਾ ਕਬੂਤਰਬਾਜ਼ੀ ਕਾ ਸਭ ਪਹਿਲਾ ਹਾਈ ਡੈਫੀਨੇਸ਼ਨ ਚੈਨਲ, ਔਰ ਆਪਣੇ ਹੋਸਟ ਆਪਣੇ ਦੋਸਤ ਅਸਮੀ ਕੋ ਇਜਾਜ਼ਤ ਦੀਜੀਏ। ਅੱਲਾਹ ਹਾਫਿਜ਼।